ਪੰਚਾਇਤੀ ਚੋਣਾਂ ਤੋਂ ਪਹਿਲਾਂ ਪਿੰਡ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ ਜਿੱਥੇ ਇੱਕ ਡਰਾਈਵਰ ਨੂੰ ਗੋਲੀ ਮਾਰੀ ਗਈ ਹੈ। ਟਰੱਕ ਚਲਾਉਂਦੇ ਇਸ ਡਰਾਈਵਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ ਤੇ ਗੋਲੀ ਇਸ ਡਰਾਈਵਰ ਦੀ ਛਾਤੀ 'ਚ ਜਾ ਕੇ ਲੱਗੀ ਹੈ, ਜਿਸ ਤੋਂ ਬਾਅਦ ਇਹ ਜ਼ਖਮੀ ਡਰਾਈਵਰ ਖੁਦ ਹੀ ਪੁਲਿਸ ਦੇ ਕੋਲ ਪਹੁੰਚਿਆ ਅਤੇ ਉਸ ਨੂੰ ਬਾਅਦ ਵਿੱਚ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਮਾਮਲਾ ਸਮਾਨਾ ਤੋਂ ਸਾਹਮਣੇ ਆਇਆ ਜਿੱਥੇ ਪਟਿਆਲਾ ਸੜਕ ਤੇ ਦੇਰ ਰਾਤ ਇਹ ਵਾਰਦਾਤ ਵਾਪਰੀ ਹੈ, ਜਿੱਥੇ ਪੁਲਿਸ ਨੂੰ ਪਹਿਲੇ ਇੱਕ ਫੋਨ ਕਾਲ ਜਾਂਦੀ ਹੈ ਤੇ ਇਹ ਕਿਹਾ ਜਾਂਦਾ ਹੈ ਕਿ ਇੱਥੇ ਪਿੰਡ ਦੇ ਚੌਂਕ ਦੇ ਵਿੱਚ ਦੋ ਧਿਰਾਂ ਆਪਸ 'ਚ ਭਿੜ ਰਹੀਆਂ ਨੇ, ਲੜਾਈ ਚੱਲ ਰਹੀ ਹੈ। ਪਰ ਜਦੋਂ ਪੁਲਿਸ ਉੱਥੇ ਮੌਕੇ ਤੇ ਪਹੁੰਚਦੀ ਹੈ ਤਾਂ ਸਾਰਾ ਥਾਂ ਹੀ ਸੁੰਨਸਾਨ ਹੁੰਦਾ ਹੈ, ਉੱਥੇ ਕੋਈ ਵੀ ਮੌਜੂਦ ਨਹੀਂ ਹੁੰਦਾ ਹੈ ਤੇ ਥੋੜ੍ਹੀ ਹੀ ਦੇਰ ਬਾਅਦ ਇੱਕ ਜ਼ਖਮੀ ਡਰਾਈਵਰ ਇਸ ਪੁਲਿਸ ਮੁਲਾਜ਼ਮ ਦੇ ਕੋਲ ਪਹੁੰਚਦਾ ਹੈ ਤੇ ਕਹਿੰਦਾ ਹੈ ਕਿ ਉਸਨੂੰ ਗੋਲੀ ਲੱਗੀ ਹੈ, ਗੋਲੀ ਮਾਰ ਕੇ ਹਮਲਾਵਰ ਫਰਾਰ ਹੋ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਜਿਸ ਨੂੰ ਗੋਲੀ ਲੱਗੀ ਜੋ ਜ਼ਖਮੀ ਹੋਇਆ ਇੱਕ ਟਰੱਕ ਡਰਾਈਵਰ ਹੈ ਜੋ ਕਿ ਟਰੱਕ ਚਲਾ ਰਿਹਾ ਸੀ ਤੇ ਉਸੇ ਦੌਰਾਨ ਹੀ ਉਸ ਤੇ ਫਾਇਰਿੰਗ ਹੋਈ ਹੈ। ਗੋਲੀ ਉਸ ਦੀ ਛਾਤੀ 'ਚ ਜਾ ਕੇ ਲੱਗੀ ਹੈ ਜਿਸ ਕਰਕੇ ਉਹ ਜ਼ਖਮੀ ਹੈ ਤੇ ਹਸਪਤਾਲ 'ਚ ਜ਼ੇਰੇ ਇਲਾਜ ਹੈ। ਇਹ ਟਰੱਕ ਡਰਾਈਵਰ ਕੈਥਲ ਸਾਈਡ ਤੋਂ ਚੰਨੋਵਾਲ ਜਾ ਰਿਹਾ ਸੀ ਤੇ ਰਾਮਨਗਰ ਤੋਂ ਕਰੀਬ 2 ਕਿਲੋਮੀਟਰ ਦੂਰੀ ਤੇ ਹੀ ਉਸ ਤੇ ਫਾਇਰਿੰਗ ਕੀਤੀ ਗਈ। ਸਿੱਧੀ ਗੋਲੀ ਜਿਹੜੀ ਹੈ ਸਾਹਮਣੇ ਸ਼ੀਸ਼ੇ ਤੋਂ ਤੋੜਦੀ ਹੋਈ ਉਸਦੀ ਛਾਤੀ ਦੇ ਵਿੱਚ ਜਾ ਲੱਗੀ ਹੈ। ਡਰਾਈਵਰ ਦਾ ਨਾਮ ਮਸਤਾਨ ਸਿੰਘ ਦੱਸਿਆ ਜਾ ਰਿਹਾ ਹੈ, ਜੋ ਖੁਦ ਹੀ ਬਾਅਦ ਵਿੱਚ ਚੌਂਕ 'ਚ ਖੜੀ ਪੁਲਿਸ ਦੇ ਕੋਲ ਪਹੁੰਚਦਾ ਹੈ ਤੇ ਉਹਨਾਂ ਨੂੰ ਦੱਸਦਾ ਹੈ ਕਿ ਮੇਰੇ ਤੇ ਹਮਲਾ ਹੋਇਆ ਹੈ, ਮੈਨੂੰ ਗੋਲੀ ਮਾਰੀ ਗਈ ਹੈ। ਗੋਲੀ ਮਾਰਨ ਵਾਲਿਆਂ ਦੀ ਪਛਾਣ ਨਹੀਂ ਹੋ ਸਕੀ ਹੈ। ਉਸਦਾ ਕਹਿਣਾ ਹੈ ਕਿ ਉਸਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਹੈ ਕਿ ਕਿਸ ਦੇ ਵੱਲੋਂ ਉਸ ਤੇ ਫਾਇਰਿੰਗ ਕੀਤੀ ਗਈ ਹੈ। ਫਿਲਹਾਲ ਟਰੱਕ ਡਰਾਈਵਰ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ ਤੇ ਪੁਲਿਸ ਦੇ ਵੱਲੋਂ ਆਸ ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ, ਨਾਲ ਹੀ ਇਹ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਫੋਨ ਕਾਲ ਕਿਸ ਦੇ ਵੱਲੋਂ ਆਈ ਸੀ ਤੇ ਕਿਸ ਦੀ ਲੜਾਈ ਹੋਈ ਸੀ, ਕਿਉਂਕਿ ਇੱਥੇ ਲੜਾਈ ਵਾਲਾ ਕੋਈ ਮਾਹੌਲ ਨਜ਼ਰ ਨਹੀਂ ਆਇਆ। ਬਲਕਿ ਇੱਕ ਟਰੱਕ ਡਰਾਈਵਰ ਜੋ ਜ਼ਖਮੀ ਸੀ ਖੁਦ ਹੀ ਉਹਨਾਂ ਦੇ ਕੋਲ ਪਹੁੰਚਿਆ ਹੈ ਤੇ ਦੱਸਿਆ ਹੈ ਕਿ ਉਸ ਤੇ ਹਮਲਾ ਹੋਇਆ ਹੈ। ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਕਿਸ ਤਰ੍ਹਾਂ ਸਾਰੀ ਘਟਨਾ ਦੱਸੋ। ਇਹ ਜੀ ਇੰਟਰਸਟੇਟ ਨਾਕਾ ਸਾਡਾ ਲੱਗਿਆ ਹੋਇਆ ਸੀ, ਸਾਨੂੰ 11 ਵਜੇ ਅਸੀਂ ਮਿਲੇ ਸੀ ਚੌਂਕ 'ਚ ਆਏ ਵੀ ਇੱਥੇ ਕੋਈ ਲੜਾਈ ਝਗੜਾ ਹੋ ਰਿਹਾ, ਪਰ ਉਸ ਟਾਈਮ ਕੋਈ ਮੌਜੂਦ ਨਹੀਂ ਸੀ ਜੀ। ਅਤੇ ਇੱਧਰੋਂ ਬੰਦਾ ਤੁਰ ਕੇ ਪਟਿਆਲੇ ਸਾਈਡ ਤੋਂ ਆਇਆ, ਕਹਿੰਦੇ ਕਿ ਅਸੀਂ ਮੇਰੇ ਗੋਲੀ ਮਾਰ ਗਏ ਅਤੇ ਉਹ ਕਹਿੰਦੇ ਮੈਨੂੰ ਬੰਦਾ ਉਹਦੀ ਮਾਰੀ ਕਹਿੰਦੇ ਆ ਵੀ ਮੈਂ ਤਾਂ ਗੋਲੀ ਮਾਰ ਕੇ ਸਾਡੇ ਕੋਲ ਆਇਆ ਸੀ, ਤਾਂ ਬੰਦਾ ਮਿੰਟੋ ਮਿੰਟੀ ਗੱਡੀ ਸਾਡੇ ਸਰਕਾਰੀ ਹੈ ਜੀ ਦਾ ਪ੍ਰਬੰਧ ਕਰਕੇ ਮਿੰਟੋ ਮਿੰਟ ਰਜਿੰਦਰਾ ਹੋਸਪਿਟਲ ਦਾਖਲ ਕਰਾ ਗਿਆ ਜੀ। ਉਹਨੂੰ ਦਾਖਲ ਕਰਾ ਕੇ ਹਾਂਜੀ ਪਤਾ ਲੱਗਿਆ ਜਿਹੜਾ ਡਰਾਈਵਰ ਹੈ ਗੱਡੀ ਕਿੱਥੋਂ ਮਾਲ ਲੈ ਗਿਆ ਰੱਖਿਆ। ਇਹ ਗੱਡੀ ਚੀਕੇ ਦਾ ਡਰਾਈਵਰ ਹੈ ਅਤੇ ਇਹਨੇ ਉੱਥੇ ਚੰਨੋਂ ਜਾਣਾ ਸੀ ਲੈ ਕੇ ਚੰਨੋਂ ਜਾਣਾ ਸੀ। ਹਾਂਜੀ ਇਹ ਕਹਿੰਦਾ ਸੀਗਾ ਵੀ ਤੂੰ ਇੱਧਰ ਨੂੰ ਜਾ ਰਿਹਾ, ਕਹਿੰਦਾ ਜੀ ਮੈਂ ਜਾਂਦਾ ਇੱਧਰ ਨੂੰ ਹਾਂ। ਅੱਛਾ ਜਾਣਾ ਤੂੰ ਇੱਧਰ ਨੂੰ ਸੀ ਨਾ? ਹਾਂ ਇਹ ਕਹਿੰਦਾ ਵੀ ਮੈਂ ਜਾਂਦਾ ਵੀ ਮੈਂ ਬਾਇਆ ਪਟਿਆਲਾ ਜਾਂਦਾ ਜੀ। ਨਾਮ ਕੀ ਹੈ ਜਿਹੜਾ ਬੰਦਾ ਜ਼ਖਮੀ ਹੋਇਆ? ਹਾਂਜੀ ਜਿਹੜਾ ਬੰਦਾ ਜ਼ਖਮੀ ਗੋਲੀ ਲੱਗੀ ਹੈ ਉਹਦਾ ਨਾਮ ਕੀ ਹੈ? ਕੁਲਜੀਤ ਸਿੰਘ ਜਿਹੜਾ ਡਰਾਈਵਰ ਜ਼ਖਮੀ ਹੋਇਆ ਉਹਦਾ ਨਾਮ ਕੀ ਹੈ? ਮਸਤਾਨ ਸਿੰਘ ਜੀ ਸਾਨੂੰ ਪਿਆਰਾ ਸਿੰਘ ਬਾਸੀ ਕਕਰਾਲਾ ਜੀ ਅਤੇ ਪੀ ਐੱਸ ਭਾਗਲ ਨਾਓ ਬਾਕੀ ਸਿਉਮਣ ਹੈ ਜੀ ਸਿਉਣ ਸਿਉਣ ਸੀਵਣ ਹਾਂਜੀ ਸੀਵਾ ਕੈਥਲ ਕੈਥਲ ਜ਼ਿਲ੍ਹੇ ਦਾ ਰਹਿਣ ਵਾਲਾ ਹੈ। ਹਾਂਜੀ ਹਾਂਜੀ ਅਤੇ ਇਕੱਲਾ ਸੀ ਕਨੈਡਰ ਨਹੀਂ ਸੀ? ਇਕੱਲਾ ਸੀ ਇਕੱਲਾ ਜੀ। ਅਤੇ ਦੱਸਿਆ ਨੇ ਮਲ ਕੀ ਲੈ ਕੇ ਜਾ ਰਹੇ ਸਾਂ? ਇਹ ਪੋਰਟਰ ਆ ਜੀ, ਪੋਰਟਰ ਜਿਹੜਾ ਆਪਣਾ ਕੁਰਕਰੇ ਨਹੀਂ ਬਣਦੇ ਕੁਰਕਰੇ ਬਣਦੇ? ਹਾਂਜੀ ਹਾਂ ਉਹਦੇ ਪੋਰਟਰ ਚੰਨੋ ਜਾਣਾ ਚੰਨੋ ਜਾਣਾ ਉਸ ਕੇ ਕਹੇ ਮੁਤਾਬਿਕ। ਹਾਂਜੀ ਇਸ ਟਾਈਮ ਹਾਲਤ ਕੀ ਹੈ ਉਹਦੀ? ਠੀਕ ਹੈ ਜੀ ਹੁਣ ਤੱਕ ਮਤਲਬ ਪੁਲਿਸ ਦੀ ਕੀ ਕਾਰਵਾਈ ਚੱਲ ਰਹੀ? ਰਾਤ ਦੀ ਲੱਗੀ ਹੋਈ ਪੁਲਿਸ ਤੋਂ? ਹਾਂ ਲੱਗੀ ਹੋਈ, ਕੈਮਰੇ ਕੁਮਰੇ ਘਾਲਦੇ ਜੀ ਸਾਰੇ, ਸਾਰੀ ਟੀਮਾਂ ਸਾਡੀ ਰਾਤ ਦੀਆਂ ਫਿਰ ਰਹੀਆਂ ਜੀ। ਕੋਈ ਆਈ ਸੀ ਸੀ ਫੁਟੇਜ ਦੇ ਵਿੱਚ ਕੋਈ? ਅਜੇ ਕੋਈ ਨਹੀਂ ਆਈ ਹੈ ਜੀ। ਕੁਛ ਪਤਾ ਲੱਗਿਆ ਵੀ ਕਹਿੰਦੇ ਕੁਛ ਪਾਰਟੀਆਂ ਇਕੱਠੀ ਤੁਹਾਡੇ ਕੋਲ, ਮੰਨ ਲਓ ਕੋਈ ਇਨਫੋਰਮੇਸ਼ਨ ਇਸ ਤਰ੍ਹਾਂ ਦੀ ਕਾਲ ਆਈ ਹੋਵੇ ਵੀ ਬੰਦੇ ਇਕੱਠੇ ਹੋ ਰਹੇ ਇਸ ਸਾਈਡ 'ਤੇ? ਕੋਈ ਉਸ ਟਾਈਮ ਕੋਈ ਨਹੀਂ ਜਾਈਏ, ਕਿਉਂ ਚਾਰ ਸਾਹਿਬ ਵੀ ਕੋਈ ਲਾਈ ਜਾ ਕਹਿੰਦਾ ਮੈਨੂੰ ਫੋਨ ਆਇਆ, ਪਰ ਉਸ ਟਾਈਮ ਚੌਂਕ 'ਚ ਕੋਈ ਬੰਦਾ ਮੌਜੂਦ ਨਹੀਂ। ਅੱਛਾ ਜਦ ਸਾਹਿਬ ਕੋਲ ਫੋਨ ਆਇਆ ਸੀ? ਹਾਂ। ਪਰ ਉਸ ਟਾਈਮ ਤੁਸੀਂ ਗਏ ਦੇਖਣ ਉੱਥੇ ਕੋਈ ਮਿਲਿਆ ਨਹੀਂ? ਨਹੀਂ ਉੱਥੇ ਕੋਈ ਮਿਲਿਆ। ਪਰ ਇਹ ਡਰਾਈਵਰ ਆਇਆ ਜਦ ਜ਼ਖਮੀ ਸੀ ਗੱਡੀ ਫੇਰ? ਹਾਂ ਹਾਂਜੀ ਹਾਂਜੀ। ਫਿਰ ਕਿੰਨੇ ਵਜੇ ਅਬਾਊਟ ਦਾਖਲ ਕਰਾਤਾ ਇਹਨੂੰ? ਜਾ ਕੇ ਅੱਧੇ ਘੰਟੇ ਜਾ ਕੇ ਨਾ ਦਾਖਲ ਕਰਾ ਜੀ। ਬਸ ਠੀਕ, ਕਾਰਵਾਈ ਚੱਲ ਰਹੀ ਹੈ? ਹਾਂਜੀ ਕਾਰਵਾਈ ਚੱਲ ਰਹੀ।